ਇਸ ਵੇਲੇ ਬਨਾਰਸ ਨੇ ਰਾਜਾ ਬੀਰ ਸੈਨ ਕਹੇ ਪ੍ਰਥਮੀ ਕੇ ਉੱਪਰ ਗੇਰ ਲਿਆ ਤਾਂ 10,000 ਰਾਜਿਆਂ ਕੇ ਵਿੱਚ ਹੱਲਾ ਪੈ ਗਿਆ। ਸਾਰੇ ਆਲੇ ਦੁਆਲੇ ਹੋ ਗਏ, ਹਾਹਾਕਾਰ ਮੱਚ ਗਈ। ਹਾਂਜੀ ਉਸਤਾਦ ਜੀ, ਜਰਾ ਕੋਰੜਾ ਵਜਾ ਕੇ ਦੱਸੀ ਕਿਆ ਕਿਹਾ। Thank you.
Thank you.
ਚੱਕ ਗਈ ਚਾਂਚਲਾ ਚੱਲਿਆ ਨਹੀਂ ਜਾਂਦਾ ਤਾਂ ਕੁਝ ਸਮੇਂ ਤੇ ਬਾਅਦ ਮੌਸ ਵਾਲੇ ਦਿਨ ਬਸ ਆ ਜਾਓ ਤੇ ਮੈਂ ਮੌਸ ਪਤਾ ਕਰ ਲਿਓ ਸੱਤ ਅੱਠ ਕਿਉਂ ਹੋਊਗੀ ਕਹਿ ਕੇ ਹੋਊਗੀ ਬਾਈ ਅਗਲੀ ਹੈ ਸੱਤ ਕੀ ਹੈ ਅਰੇ ਪਾਰਸੋ ਨੂੰ ਭਾਈਓ ਸੰਬੀ ਕਾ ਪਲਹੇੜੀਆ ਉਰੇ ਕਿਹੜੀ ਕਿਹੜੀ ਤਰੀਕ ਕੇ ਕਿਸ ਕਿਸ ਕੇ ਹੈ 20 ਕਾ ਨਿੰਦਰ ਕਾ 20 ਤਰੀਕ ਨੂੰ ਭਾਈ ਉਰੇ ਨਿੰਦਰ ਕਾ ਹੈ 30 ਤਰੀਕ ਕਾ 30 ਤਰੀਕ ਕਾ ਭਾਈ ਛੰਮੀ ਕਾ ਇਹ ਲੈਫ ਕੇ ਵਿੱਚੇ ਖੜੇ ਇਹ ਦੂਰ ਤੁਕਰ ਚਲੀ ਜਾਣੀ ਹੈ ਬਾਤ ਸਭ ਨੇ ਆਣਾ ਭਾਈ ਹੁਮ ਹਮਾ ਕੇ ਤਾਂ ਕਿਆ ਦੱਸਿਆ ਹੋਏ ਹੋ ਕੁਝ ਸਮੇਂ ਤੇ ਬਾਅਦ ਰਾਜੇ ਬਨਾਰਸ ਨੂੰ ਹੋਸ ਆ ਗਈ ਸੰਪਦਾਵਾਂ ਨੂੰ ਕਿਆ ਕਹਿੰਦਾ ਹੈ ਉਸੀ ਵਕਤ ਮੈਂ ਕਿਸੇ ਨੇ ਬਾਣ
ਨੁਕ ਭਜ ਗਏ ਹੈ, ਵੀਰੇ ਧਰਤੀ ਤੇ ਮੂਰਛਾ ਖਾ ਗਏ ਧਰਤੀ ਤੇ। ਚੋਲਾ ਕੋਈ
ਟੱਕ ਪਾਇਆ ਤਿੰਨੇ ਲੜਕੀਆਂ ਇੰਨੇ ਚੱਕ ਲਿਆ ਭਿਖਮ ਨੇ ਸਾਹ
ਤਿੰਨੇ ਰਾਥਮਾਂ ਗੇਰਨੀਆਂ ਲੋਕੋ ਰਾਜੇ ਸੱਲ ਨੂੰ ਮੰਗੀ ਵੀ ਉਹ ਵੀ ਚੱਕ ਲਈਏ। ਅੰਬਿਕਾ ਹੱਥ ਬੰਨ ਰਹੀ ਹੈ ਕਹੇ ਜੀਜਾ ਮੇਰੀ ਇੱਜ਼ਤ ਬਚਾ ਤਾਂ ਇੱਕ ਮੋੜ ਲੈ ਜੋੜੇਗੀ ਬੇਤਮਾ ਅੰਬਿਕਾ ਜਵਾਬ ਕਰ Thank you.
ਬਹੁਤ ਸੂਰਮਾ ਤੈ ਡਰ ਨਹੀਂ ਮੰਨਿਆ ਜਦ ਇੰਨੀ ਗੱਲ ਅੰਬਕਾ ਨੇ ਕਹੀ ਏ ਦੋਏ ਭਾਈ ਡਰ ਗਏ ਵੀਰ ਉਮਰ ਥੋੜੀ ਤੀ ਚਿੱਤਰਗੰਧ ਕਹਿ ਰਹੇ ਐ ਕਰੋ ਜਿਹੜੀਆਂ ਬਾਤਾਂ ਅੰਬਕਾ ਕਹਿ ਰਹੀ ਏ ਇਹ ਗੱਲਾਂ ਸੱਚੀਆਂ ਹੋ ਰਾਜਾ ਸੱਲ ਬੜਾ ਸੂਰਮਾ ਆਦਮੀ ਹੈ ਇਹੋ ਜਿਹਾ ਨਾ ਹੋਏ ਕਿਤੇ ਕੋਈ ਰਾਸਾ ਪੈ ਜੇ ਹਮੇ ਭੀਸਮ ਨੂੰ ਦੇਖਾ ਮਨਾ ਕੇ ਤਾਂ ਦੋਏ ਭਾਈ ਭਾਈ ਸਾਜਿਓ ਅਸਤਾ ਜੀ ਮੈਂ ਤਾਂ ਮੋੜ ਕੇ ਭੀਸਮ ਨੂੰ ਕਹਿ ਜਵਾਬ ਦਿੱਤਾ ਸੱਚ ਸਣਾ ਦਿਓ ਜੀ
ਕਹਿੰਦੇ ਨੇ ਕਰੀਏ ਭੇਸਮ ਪਤਾਵਾਂ ਲੋਕੋ ਕ੍ਰੋਧ ਮਾਂ ਆ ਗਿਆ ਅੱਖਾਂ ਮਾਂ ਖੂਨ ਗੱਜ ਛਾਤੀ ਚੌੜੀ ਹੋ ਗਈ ਸੂਰਮੇ ਕੀ ਆ ਡੌਲੇ ਲਾ ਕੇ ਫੜਫੜ ਕਹੇ ਓਏ ਮੇਰੀ ਗੱਲ ਸੁਣੋ ਜਰਾ ਮਿਰਜਾ ਵਜਾ ਕੇ ਦੱਸੀ ਕਿਆ ਕਰ ਚੱਕ ਬਾਬਾ ਇਹਨੂੰ ਵੱਡਿਆ ਹੀ ਨਾ
ਹਰੀ ਸੁਮੰਦਰੀ ਨੰਦੀ ਜੈ ਹਰੀ ਨੰਦੀ ਕਹਿ ਕੇ ਰਥ ਨਪੋ ਹੱਕ ਮੂਰਛਾ ਨਹੀਂ ਹੋਈ
ਉਹ ਤਾਂ ਰਾਮ ਕੀ ਮਾਇਆ ਸੀ ਲੋਕ, ਜਿਸਕੇ ਕਣ ਕਣ ਕੇ ਵਿੱਚ ਰਾਮ ਵਸ ਰਿਹਾ ਉਹਨੂੰ ਮੂਰਛਾ ਕਹਿੰਦੇ। ਫਿਰ ਉੱਥੇ ਬੂਟੀਆਂ ਦੋ ਤੀਆਂ, ਇੱਕ ਸੰਜੀਵਨੀ ਬੂਟੀ ਹੈ, ਇੱਕ ਲੋਕੋ ਸੰਜੀਵ ਕਰਨੀ ਬੂਟੀ ਹੈ। ਸੰਜੀਵਨੀ ਬੂਟੀ ਤੇ ਲਾਏ ਤੇ ਜਦੀ ਬੰਦੇ ਕੇ ਜ਼ਖਮ ਰਾਜੀ ਹੋ ਜਾ ਤੁਰਤ, ਔਰ ਜਿਹੜੀ ਸੰਜੀਵ ਕਰਨੀ ਹੈ ਉਹਤੇ ਲੋਕੋ ਮੂਰਛਾ ਖੁੱਲਦੀ ਹੈ। ਇਹ ਬੂਟੀਆਂ ਆਮ ਦਵਾਈਆਂ ਦੇ ਵਿੱਚ ਵੀ ਵਰਤੀਆਂ ਜਾ, ਹੁਣ ਵੀ ਇਹ ਹੈਗੀਆਂ, ਕੋਈ ਬੀਜ ਨਾਸ ਨਹੀਂ ਹੈ। ਤਾਂ ਫਿਰ ਜਿਹੜੀ ਪੰਜ ਵਟੀ ਹੈ ਇਹ ਕਿੱਥੇ? ਇਹ ਨਾਸਕ ਕੇ ਵਿੱਚ ਹੈ। ਪੰਜ ਵਟੀ ਦਾ ਮਤਲਬ ਪੰਜ ਬੋੜ ਖੜੇ, ਬੜੇ ਬੜੇ ਪਿੱਪਲ। ਇੱਕ ਕੂਆ ਉੱਥੇ ਲਛਮਣ ਕਾ ਬਣਿਆ ਵਾ ਹੈਗਾ, ਮੌਜੂਦ ਹੈ। ਉੱਥੀ ਸਰੂਪ ਰੱਖਾਂ ਦਾ ਨੱਕ ਵੱਢਿਆ, ਉੱਥੇ ਤੇ ਲੰਕਾ ਕਾ ਹਰ ਉਸ ਜਗ੍ਹਾ ਕਾ ਹਜ਼ਾਰਾਂ ਕੋਹਾਂ ਕਾ ਫਰਕ ਹੈ। ਤਾਂ ਇੱਧਰ ਹੀ ਆ ਜਾਓ ਮੁੜਕੇ। ਭੀਸ਼ਮ ਪਿਤਾਮਾ ਨੇ ਤਿੰਨ ਚੱਕ ਲੀਆਂ, ਤਿੰਨੇ ਬਿਠਾਲ ਲੀਆਂ ਰਸ ਕੇ ਵਿੱਚ, ਮਹਿਲਮਾ ਆ ਗਿਆ। ਜਦ ਮਹਿਲਮਾ ਆ ਗਿਆ ਤਾਂ ਉੱਥੇ ਫਿਰ ਮਛੋਦਰੀ ਕਿਆ ਕਹਿ ਰਹੀ ਹੈ? ਪੁੱਛੋ ਭੀਸ਼ਮ ਨੂੰ।
ਉੱਤੇ ਆਉਂਦਾ ਨੀ ਖੜਿਆ ਸਰਮਾ ਕੇ ਤਾਰਦਿਆਂ ਉੱਥੇ ਮਸ਼ੋਦਰੀ ਨਾਰ ਨੂੰ ਸ਼ੱਕ ਪੈ ਗਈ। ਚਾਹੇ ਦੋ ਲੜਕਿਆਂ ਕੀ ਦੋ ਬਹੂਆਂ ਦਾ ਠੀਕ ਹੈ, ਤੀਸਰੀ ਕਾਸੇ ਲੈਣੀ ਹੈ ਗਏ ਲਾ ਕੇ ਪਤਾ ਨੀ ਕਹੇ ਚੁੱਪ ਕਰਦਾ ਪਾਈ ਰਹੇ ਕਹੇ ਪਤਾ ਨੀ ਬੜੇ ਪੁੱਤ ਕਾ ਮਨੇ ਹੱਲ ਗਿਆ ਉਹੀ ਲੋਕਾਂ ਮਾ ਭਗਤ ਬਣਿਆ ਫਿਰਦਾ ਹੋਏ ਇਹ ਕਾਮ ਦੇ ਬਹਿ ਇਸਨੇ ਬੜੇ ਬੜੇ ਜਿੱਤ ਲਏ ਨਾ ਕੋਈ ਨੀ ਬਖਸ਼ਿਆ ਕੋਈ ਕੋਈ ਫਾੜਾ ਨਾ ਖੜਾ ਕਰਦੇ ਕੋਈ ਬਖੂਹਾ ਨਾ ਕੱਢਦੇ ਬਾਪ ਬੁਲਾ ਰਿਹਾ ਵੀ ਸੰਪਤਾਵਾਂ ਨੂੰ ਸਰਮਦਾ ਸਰਮਦਾ ਜਾਂਦਾ ਨੀ ਹੈ ਬਾਪ ਦੇ ਪਾਸ ਵੀ ਬਾਪੂ ਕਿਆ ਕਹੂਗਾ ਵੀ ਸੰਪਤਾਵਾਂ ਆਪਣੇ ਜੋਗੀ ਵੀ ਲਿਆ ਉਹ ਫੇਰ ਸਰਮਾਂਦਾ ਸਰਮਾਂਦਾ ਮਸ਼ੋਦਰੀ ਕੇ ਪਾਸ ਜਾਂਦਾ ਹੈ ਦੱਸਿਓ ਉਸਤਾਦ ਜੀ ਜਰਾ ਜੋੜੇ ਕੀ ਵਜਾ ਕੇ
ਚੱਕ ਕੇ ਕਿਉਂ ਲਿਆ ਐ ਕਰ ਹੁਣ ਮੇਰੀ ਗੱਲ ਅਨਰਥ ਨਾ ਕਰ ਜਾਂ ਇੰਨੀ ਗੱਲ ਅੰਬਕਾ ਨੇ ਕਹੀਏ ਤਾਂ ਦੋਏ ਇੱਕ ਭਾਈ ਜੀ ਦੀ ਸਦਾਈ ਕਰਦੇ ਦੱਸੀ ਜਰਾ ਬੈਠਮਾ ਸੁਣ ਲੈ
ਸੱਲ ਕੀ ਗੁਹਾਰੇ ਨਾਰੀਏ ਜੀ, ਰਹੀ ਸੱਲ ਕੀ ਗੁਹਾਰੇ ਨਾਰੀਏ ਜੀ। ਭੀਸਮ ਕਹਿ ਰਿਹਾ ਤਾਂ ਆਪਣੀ ਭੈਣਾਂ ਕੀ ਬਾਂਦੀ ਬਣ ਜਾ। ਅੰਬਿਕਾ ਕਹਾ ਇੱਕ ਰਾਜਿਆਂ ਕੀ ਧੀ ਹੋਣੇ ਕੇ ਨਾਤੇ ਬਾਂਦੀ ਬਣ ਕੇ ਰਹਿਣਾ ਬੜੀ ਔਖੀ ਬਾਤ ਹੈ। ਭੀਸਮ ਕਹੇ ਤੇਰੇ ਵਰਗੀਆਂ ਔਕੜਹਾਰੀਆਂ ਮੈਂ ਬਹੁਤ ਦੇਖੀਆਂ। ਕਹਿ ਰਹੇ ਤਾਂ ਕਿਹੜੇ ਵਰਮਾ ਕੀ ਤੁੰਤੇ ਟੁੱਟਿਆ ਤਾਂ ਜੀਤ ਰਹੇ ਹਾਂ। ਆਖਿਰਕਾਰ ਜਦ ਉਹਨੇ ਕਿਹਾ ਵੀ ਤਾਂ ਸੱਲ ਕੀ ਨਾਰ ਬਣ ਜਾ, ਇੱਥੇ ਅੰਬਿਕਾ ਮੋੜ ਕੇ ਬੇਤਮਾ ਕਿਹਾ ਜੇ ਬਾਰ ਮੇਟ ਦਿਊਗਾ ਕੀਤੀ ਛੱਡ ਕੇ ਆ ਜਾ।
ਬੰਦੀ ਮੈਂ ਬਣ ਜੂਗੀ, ਨਾਲੇ ਲੁੱਟੂ ਵੇ ਮੌਜ ਹਰ ਬੇਲੀ। ਕਈ ਦਿਨ ਤਾਂ ਥਾਂ ਸਰਕਾ ਇਲਾਜ ਕਰਿਆ, ਹੋ ਜਾ ਮੈਂ ਮੁੜ ਗਏ ਵੀ ਜ਼ਰੂਰ ਹੈ। ਸਾਡੇ ਤਾਂ ਰੋਜ਼ ਲੱਗਣੇ ਸੰਗਤ ਜੀ। ਤਾਂ ਪਿਆਰੀ ਸੰਗਤ ਜੀ, ਰਾਜਾ ਸੰਤ ਨੂੰ ਕਾਲ ਕਰ ਗਿਆ ਔਰ ਕੁੱਲ ਸ਼ਹਿਰ ਕੇ ਵਿੱਚ ਰਾਜੇ ਸੰਤ ਕੇ ਮਰਨੇ ਕੀ ਖਬਰ ਅੱਗ ਮੰਗੋ ਫੈਲ ਗਈ। ਅੰਗ ਸਾਕ ਰਿਸ਼ਤੇਦਾਰ ਮਿੱਤਰ ਬੇਟੀ ਭਾਈਚਾਰਾ ਇਕੱਠਾ ਹੋਇਆ। ਇੱਕ ਰਾਜੇ ਸਾਂਤਲ ਨੂੰ ਭਾਈ ਦਾਗ ਦਿਆ ਤਾਂ ਕਿਆ ਦੱਸਿਆ, ਜਰਾ ਕੋਰੜਾ ਵਜਾ ਕੇ ਦੱਸੀ। What?
ਕਹੇ ਮੇਰੀ ਮਾਂ ਕੀ ਉਮਰ ਜਵਾਨ ਹੈ, ਲੋਕਾਂ ਨੇ ਟਿਕਟ ਨਹੀਂ ਦੇਣੀ, ਤਾਂ ਉੱਥੇ ਭਿਸ਼ਮ ਮੋੜ ਕੇ ਬੈਤਮਾ ਕਿਆ ਕਹਿੰਦਾ ਹੋਇਆ।